उम्र दा लम्मा पैदा हस के मुखाले राम दया कंडे आनू सीने नाल लाले उम्र दा लम्मा पैदा हस के जी सिंह संधू होरां दा जन्म 10 दसंबर 1955 नूं पिता सरदार मल्लन सिंह ते माता जगीर कौर दे घर सिखांवाला जिला फरीदकोट विखे होया। बलबीर स्कूल तों 7वीं तक दी पढ़ाई कीती ते फिर घरेलू हालात चंगे ना होण करके खेतीबाड़ी दा काम करन लग पे। साधना दी घाट दे बावजूद जी सिंह संधू वख-वख लेखकां नूं पढ़दे रहे ते फिर 1981 च लिखणा शुरू कीता। हुण तक इन्हां दे 13 नावल वैरी होया जहान, वैरी इज्जतां दे, गर्ज जट दी, पिप्पल वाला मोड़, दिन चढ़न तक, डांगा खड़क पईआं, लंका दा, होर कोई चारा नहीं, सूलां दी नोक ते, जिंदगी दा वैन, बुक्कल दे सप, जंग इउं वी छप चुके ने ते इक छपाई अधीन है। इस तों इलावा इन्हां दीआं कहानियां वख-वख अखबारां च छप चुकीआं ने। जीत सिंह संधू समाज सेवक भी ने ते बच्चियां नूं स्टेशनरी देना, खूनदान, बीमारां दी सेवा करना, इस तरह उह समाज प्रति अपने फर्ज भी निभा रहे ने। इन्हां दीआं लिखतां करके हुण तक कई मान सन्मान भी प्राप्त होए ने, जिन्हां चों मुमताज नावलकार अवार्ड, लोक साहित्य अकादमी मोगा सन्मान भी शामिल ने। आओ मुलाकात करदे हां उग्गे नावलकार जीत सिंह संधू होरां नाल। जिंदगी च वड्डियां खुशियां मिलन ये जरूरी नहीं हुंदा। आदमी बहुत थोड़ियां लोड़ां ते थोड़ी जी मोहब्बत नाल भी बड़ी सोहनी जिंदगी जी सकता है। कौन कहंदा है कि साधना दी घाट तुहाडी तरक्की दे रस्ते च रुकावट बनती है। जे तुहाडा इरादा अटल है, तुहाडी लगन पक्की है, ते फिर सफलता ते तुहाडे दरमियान कोई भी दीवार खड़ी नहीं हो सकती। इहदी जींदी जागदी मिसाल अज साडे प्रोग्राम उमरां दे पिंड च तुहाडे सब दे रूबरू है। मेरी मुराद नावलकार जीत सिंह संधू होराना, सत श्री अकाल जी, बहुत बहुत स्वागत है। बीते वेले दीआं यादां दी दौलत नूं फरोलदे आं ते चलदे आं तुहाडे बचपन वल, तुहाडी सिक्ख्या वल। 10/12/1952 नूं मेरा जन्म सरदार मल्लन दे घर माता जगीर कौर दी कुखों पिंड सिखांवाला विखे होया। मैनूं वी आम बच्चां दी तरह प्राइमरी स्कूल सिखांवाला विखे दाखल करवाया गया। 5वीं जमात पास की, 6वीं दे विच बलवीर हाई स्कूल फरीदकोट विच दाखल करवाया गया। 6वीं पास की, 7वीं जमात दे विचों मैनू हटा लिया गया। घर दे विच जो बुराइयां हुंदियां वो बच्चों ते असर पाउंदियां। मेरे पिता जी नशेई सन, अफीम खांदे सन, कोई उहनां दा इहो जिहा नहीं सी कीता वी मैं खेती जरूरी करनी आ। ते मैनू बहुत ही छोटे नूं हल्दा मुंडा फड़ना पै गया जी। घर के हालात एह जा मोड़ लै गए मैनू खेती छड़ के होर कोई धंधा अपनाउणा पिया। जीत सिंह जी, तुहाडे परिवारक हालात इन्ने चंगे नहीं सी कि तुसी अगे पढ़ सकदे, पर इहदे बावजूद हुण तक तुहाडे कई नावल छप चुके ने। इह लिखण दी चेतक, इह साहित्य सिरजना दी चेतक किवें लगी? जब मैं खेती के धंधे नाल छोटा हुंदा ही जुड़िया तो मैं साढ़े घरों ही कुछ किताबा पढ़ने मिल जाती सन। मेरे माता जी धार्मिक ख्याल के सन, वो कुछ ना कुछ धार्मिक किताबा भी पढ़ते रहेंगे, किस्से भी पढ़ते रहेंगे। मैं खेती का धंधा भी करता रहा, कुछ ना कुछ नाल पढ़ता भी रहा। मेरे एक नावल हाथ आया सच नूं फांसी, सरदार जसवंत सिंह कंवल जी का, वो पढ़ के मैं प्रभावित होया। किते किते मन च आउंदा भी कि हुण लिखिया जा सकता है जी। मैं केरा हल वाह रहा सी, दुपहर का समय, बल्द छड्डे फरीदकोट चलिया गया किताबा खरीदण। साढ़े अजे भी कामरेड प्रेम जी हैं किताबा वाले, उन्हां कोले गया। मैं कहिंदा मैं किताब वेखनी है कोई, मेरे चादरा बद्धा सिर ते साफ है। कहिंदे काका देख ला। मैं अंदर वड़ के ध्यान मारिया, उन्हें मेरे वाली तवज्जो नहीं दिती कि आ मुंडा की लूगा यह। मैं जान रीढ़ दी 10 दिन जिन्ना दुनिया हिला दिती किताब नूं, हाथ पाया गोरकी दी मां किताब नूं चाके जदों काउंटर ते रखे, वो अजे भी मेरे नाल कई बार बंदा गल करदा हुंदा, मैं हैरान रह गया।
भी एक खेती नाल जुड़िया बंदा साहित नूं भी प्रेम करदा जी। ये जो नावल पढ़े तो मैनू फिर पता लगा भी दूजा अपना जिहड़ा रूसी साहित आ जां ते साहित आ ये तो सच नूं फांसी बहुत वधिया सोहना नावल लिखिया पर ये तो चीज़ ही होर आ। वो फिर मैं काफ़ी नावल अन्ना करेनीना टॉलस्टॉय दा उन्हां तों लैके आंदा पढ़िया। फिर मैं हौली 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 केरा तां इत्थों तक सी मैं घरों जुत्ती लैण गया भी मैं जुत्ती नहीं लैके आया तो कुछ किताबां खरीद लिया ਮੈਨੂੰ ਝਿੜਕ ਲੱਗਦੀ ਰਹੀ। ਜੀਤ ਸਿੰਘ ਸੰਧੂ ਜੀ 1986 ਦੇ ਵਿੱਚ ਤੁਹਾਡਾ ਪਹਿਲਾ ਨਾਵਲ ਛਪਿਆ ਵੈਰੀ ਹੋਇਆ ਜਹਾਨ। ਉਸ ਤੋਂ ਬਾਅਦ ਹੁਣ ਤੱਕ ਤੁਹਾਡੇ ਕਈ ਨਾਵਲ ਛਪ ਚੁੱਕੇ ਨੇ, ਉਹਨਾਂ ਸਾਰੇ ਨਾਵਲਾਂ ਬਾਰੇ ਔਰ ਉਹਨਾਂ ਵਿੱਚ ਤੁਸੀਂ ਕਿਸ ਵਿਸ਼ੇ ਨੂੰ ਛੋਇਆ ਉਹਦੇ ਬਾਰੇ ਸਾਨੂੰ ਦੱਸੋ। 1986 ਦੇ ਵਿੱਚ ਜਿਹੜਾ ਮੇਰਾ ਨਾਵਲ ਛਪਿਆ ਸੀ ਵੈਰੀ ਹੋਇਆ ਜਹਾਨ, ਇਹ ਵੰਡ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਗਿਆ ਸੀ। ਉਸ ਤੋਂ ਬਾਅਦ ਮੈਂ ਨਾਵਲ ਲਿਖਿਆ ਵੈਰੀ ਇੱਡਤਾਂ ਦੀ, ਉਹ ਵੀ ਮੇਰੀ ਕਿਤਾਬ ਨਸ਼ਿਆਂ ਦੇ ਉੱਤੇ ਬੁਰਿਆਈਆਂ ਦੇ ਉੱਤੇ ਹੀ ਲਿਖੀ ਗਈ ਸੀ। ਉਸ ਤੋਂ ਬਾਅਦ ਫਿਰ ਜਾਇਦਾਰ ਨੇ ਇਹ ਨਾਵਲ ਲਿਖੇ, ਫਿਰ ਦੋ ਨਾਵਲ ਮੇਰੇ ਪਿੱਪਲ ਵਾਲਾ ਮੋੜ ਅਤੇ ਦਿਨ ਚੜ੍ਹਨ ਤੱਕ। ਉਹਦੇ ਵਿੱਚ ਜੋ ਵੀ ਸਾਡੇ ਸਮਾਜ ਦੇ ਵਿੱਚ ਬੁਰਿਆਈਆਂ ਵਾਪਰ ਰਹੀਆਂ ਸੀ ਮੈਂ ਉਹ ਪੇਸ਼ ਕੀਤੀਆਂ। ਉਹ ਨਾਵਲ ਪੜ੍ਹ ਕੇ ਕਾਮਰੇਡ ਸੁਰਜੀਤ ਗਿੱਲ ਜੀ ਨੇ ਮੇਰੇ ਤੱਕ ਪਹੁੰਚ ਕੀਤੀ, ਮੈਨੂੰ ਉਹਨਾਂ ਨੇ ਬਲਦੇਵ ਜੀ ਨਾਲ ਸੜਕਨਾਮਾ ਨਾਲ ਮਿਲਾਇਆ। ਫਿਰ ਲੰਕਾ ਦਾ ਨਾਵਲ ਮੇਰਾ ਬਲਦੇਵ ਨੇ ਆਪਣੀ ਪ੍ਰਕਾਸ਼ਨਾ ਹੇਠ ਛਾਪਿਆ, ਫਿਰ ਹੋਰ ਕੋਈ ਚਾਰਾ ਨਹੀਂ ਮੇਰਾ ਨਾਵਲ ਛਾਪਿਆ। ਉਹ ਨਾਵਲ 8 ਦੇ ਵਿੱਚ ਲਿਖਿਆ ਗਿਆ, ਜਿਹੜੇ ਰੇਤਿਆਂ ਦੇ ਘੁਟਾਲੇ ਹੋਏ ਆ ਸਾਡੇ ਰੇਤ ਬੱਜਰੀ ਦੇ ਹੋਇਆ, ਉਦੋਂ ਕੋਈ ਐਡਾ ਹੈ ਨਹੀਂ ਸੀ, ਸਿਰਫ ਪਰਚੀ ਲੱਗਦੀ ਸੀ। ਪਰ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਜ਼ਰੂਰ ਸੀ ਵੀ ਜਿਹੜੀ ਹੁਣ ਇਹ ਪਰਚੀ ਲੱਗਣ ਲੱਗ ਪਈ ਆ, ਰੇਤਾ ਪਰਚੀ 'ਤੇ ਮਿਲਣ ਲੱਗ ਪਿਆ, ਇਹ ਤਾਂ ਬਹੁਤ ਵੱਡਾ ਕਿਤੇ ਨਾ ਕਿਤੇ ਜਾ ਕੇ ਘੁਟਾਲੇ ਹੋਣਗੇ। ਅਤੇ ਮੈਂ ਅੱਜ ਵੀ ਹੈਰਾਨ ਹਾਂ ਮੇਰਾ ਨਾਵਲ ਇਹਨਾਂ ਵਿਸ਼ਿਆਂ 'ਤੇ ਲਿਖਿਆ ਗਿਆ ਅਤੇ ਸਾਡੇ ਉਹ ਸਾਹਮਣੇ ਆ। ਉਸ ਤੋਂ ਬਾਅਦ ਮੈਂ ਨਾਵਲ ਸੂਲਾਂ ਦੀ ਨੋਕ 'ਤੇ ਲਿਖਿਆ, ਜਿਹਦੇ ਵਿੱਚ ਸਾਡੇ ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਲੋਕ ਦੱਬ ਲੈਂਦੇ ਆ, ਪਿੰਡਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਭਾਰੂ ਹੋ ਕੇ ਸਾਂਝੀਆਂ ਜ਼ਮੀਨਾਂ 'ਤੇ ਕਬਜ਼ਾ ਕਰ ਲੈਂਦਾ, ਜਾਂ ਨਸ਼ਿਆਂ ਦੇ ਵਿੱਚ ਕਿਵੇਂ ਜ਼ਬਾਨੀ ਬਰਬਾਦ ਹੁੰਦੀ ਆ, ਸਾਡੇ ਕੁੜੀਆਂ ਮੁੰਡਿਆਂ ਦੇ ਪਿਆਰ ਆ ਇਹਨਾਂ ਨੂੰ ਕਿਵੇਂ ਵੱਢ ਟੁੱਕ ਕੀਤਾ ਜਾਂਦਾ, ਉਹ ਮੈਂ ਉਸ ਨਾਵਲ ਦੇ ਵਿੱਚ ਪੇਸ਼ ਕੀਤਾ। ਉਸ ਤੋਂ ਬਾਅਦ ਮੇਰਾ ਨਾਵਲ ਛਪਿਆ ਜ਼ਿੰਦਗੀ ਦਾ ਵਹਿਣ ਹੈ, ਉਹਦੇ ਵਿੱਚ ਵੀ ਸਾਡੇ ਸਮਾਜ ਦੇ ਵਿੱਚ ਟੁੱਟ ਭੱਜ ਹੋ ਰਹੀ ਆ ਉਹਦੇ 'ਤੇ ਗੱਲ ਕੀਤੀ ਆ। ਜੰਗ ਆਉਂਦੇ ਵਿੱਚ ਵੀ ਇੱਕ ਫੈਕਟਰੀਆਂ ਦੇ ਵਿੱਚ ਜੋ ਹੋ ਰਿਹਾ, ਜੋ ਸਾਡੀਆਂ ਧਾਂਦਲੀਆਂ ਫੈਕਟਰੀਆਂ ਦੇ ਵਿੱਚ ਹੁੰਦੀਆਂ, ਸ਼ੋਸ਼ਣ ਹੁੰਦਾ, ਵਰਕਰਾਂ ਦਾ ਸ਼ੋਸ਼ਣ ਹੁੰਦਾ, ਉਹ ਮੈਂ ਬਿਆਨ ਕੀਤਾ। ਉਸ ਤੋਂ ਬਾਅਦ ਮੇਰਾ ਨਾਵਲ ਬੁੱਕਲ ਦੇ ਸੱਪ ਛਪਿਆ, ਹੁਣ ਤੱਕ ਮੇਰੇ 13 ਨਾਵਲ ਛਪ ਚੁੱਕੇ ਆ, 14ਵਾਂ ਨਾਵਲ ਮੇਰਾ ਲੋਕ ਗੀਤ ਪ੍ਰਕਾਸ਼ਨ ਕੋਲ ਜਾ ਵੜਿਆ। ਜੀਤ ਸਿੰਘ ਸੰਧੂ ਬਾਰੇ ਜਿਵੇਂ ਮੈਂ ਸਮਝਦਾ, ਇਹ ਬਹੁਤ ਹੀ ਸਾਊ ਨੇ, ਸੰਗਾਊ ਨੇ। ਜਦੋਂ ਮੇਰੇ ਸੰਪਰਕ ਵਿੱਚ ਆਇਆ ਇਹ ਤਾਂ ਮੈਂ ਹੈਰਾਨ ਹੋਇਆ ਵੀ ਇਹ ਹੁਣ ਤੱਕ 4 ਨਾਵਲ ਉਦੋਂ ਤੱਕ ਲਿਖ ਚੁੱਕਿਆ ਸੀਗਾ ਜਦੋਂ ਮੇਰੇ ਕੋਲ ਆਇਆ, ਅਤੇ ਨਾ ਇਹਦਾ ਕਿਤੇ ਸਾਹਿਤ ਵਿੱਚ ਨਾ ਕਿਤੇ ਮੈਂ ਹੋਰ ਇਹਨੂੰ ਪੜ੍ਹਿਆ। 5ਵਾਂ ਨਾਵਲ ਇਹ ਲੰਕਾ ਦਾ ਮੇਰੇ ਕੋਲ ਲੈ ਕੇ ਆਇਆ ਜਦੋਂ ਸੁਰਜੀਤ ਗਿੱਲ ਨੇ ਭੇਜਿਆ। ਔਰ ਅੱਜ ਕੱਲ੍ਹ ਦਾ ਸਮਾਂ ਇਹ ਹੈ ਵੀ ਲੋਕ ਇੱਕ ਕਿਤਾਬ ਲਿਖਦੇ ਨੇ ਅਤੇ ਫਿਰ ਉਹਦਾ ਪ੍ਰਚਾਰ ਕਰਨ ਤੁਰ ਪੈਂਦੇ ਨੇ, ਇੱਕ ਕਵਿਤਾ ਲਿਖਦੇ ਨੇ ਉਹਦਾ ਪ੍ਰਚਾਰ ਕਰਨ ਲਿਖ ਤੁਰ ਪੈਂਦੇ ਨੇ, ਇੱਕ ਕਹਾਣੀ ਲਿਖਦੇ ਨੇ ਉਹਦਾ ਪ੍ਰਚਾਰ ਕਰਨ ਤੁਰ ਪੈਂਦੇ ਨੇ। ਔਰ ਇਹ ਇੰਨਾ ਜਦੋਂ ਮੈਂ ਇਹਨਾਂ ਦੇ ਨਾਵਲ ਪੜ੍ਹੇ, ਨਾਵਲ ਪੜ੍ਹੇ ਦੇਖੇ, ਇਹਨਾਂ ਦਾ ਵਿਸ਼ਾ ਇੰਨਾ ਸਮਾਜਿਕ ਹੈ ਜਿਹਦੇ 'ਚ ਨਸ਼ਿਆਂ ਬਾਰੇ ਗੱਲ ਕਰਦਾ, ਜਿਹਦੇ 'ਚ ਸਮਾਜਿਕ ਰਿਸ਼ਤਿਆਂ ਬਾਰੇ ਗੱਲ ਕਰਦਾ, ਜਿਹਦੇ 'ਚ ਵਿਗੜ ਰਹੀ ਜਵਾਨੀ ਬਾਰੇ ਗੱਲ ਕਰਦਾ, ਤਾਂ ਇਹਦਾ ਨੋਟਿਸ ਕਿਉਂ ਨਹੀਂ ਲਿਆ ਗਿਆ? ਇਹੀ ਗੱਲ ਸੀ ਵੀ ਇਹ ਚੁੱਪ ਕਰਕੇ ਲਿਖਣ ਵਾਲਾ ਸ਼ਖਸ ਹੈ, ਲੇਕਿਨ ਅੱਜ ਜਿਸ ਤਰ੍ਹਾਂ ਹੌਲੀ ਹੌਲੀ ਇਹ ਸਹਿਜ ਤੁਰਨ ਵਾਲਾ ਵਿਅਕਤੀ ਹੈ, ਔਰ ਜ਼ਰੂਰ ਇਸ ਦੀ ਮਿਹਨਤ ਦਾ, ਇਸ ਦੇ ਕੰਮ ਦਾ, ਇਸ ਦੇ ਨਾਵਲਾਂ ਦਾ ਇੱਕ ਸਮਾਂ ਹੋਊਗਾ ਵੀ ਉਹ ਮੁੱਲ ਪਊਗਾ। ਮੈਂ ਸਮਝਦਾ ਵੀ ਇਸ ਤਰ੍ਹਾਂ ਦੇ ਵਿਅਕਤੀ ਵੀ ਹੁੰਦੇ ਨੇ, ਪਰ ਜ਼ਰੂਰੀ ਅੱਜ ਕੱਲ੍ਹ ਜਿਵੇਂ ਹੋ ਗਿਆ ਉਹ ਹੈ ਵੀ ਤੁਸੀਂ ਲਿਖੋ ਵੀ, ਔਰ ਨਾਲ ਤੁਸੀਂ ਆਪਣੇ ਲਿਖੇ ਨੂੰ ਪ੍ਰਚਾਰ ਕਰਨ ਵੀ ਜਾਓ, ਪ੍ਰਮੋਟ ਕਰੋ, ਨਹੀਂ ਤਾਂ ਪਾਠਕਾਂ ਤੱਕ ਕਿਵੇਂ ਪਹੁੰਚੇਗੀ ਕਿਤਾਬ, ਇਹ ਬਹੁਤ ਜ਼ਰੂਰੀ ਹੈਗਾ। ਇਹ ਤਾਂ ਸੀ ਤੁਹਾਡੇ ਨਾਵਲ ਔਰ ਉਹਨਾਂ ਦੇ ਵਿਸ਼ਾ ਵਸਤੂ ਬਾਰੇ ਗੱਲਬਾਤ। ਜਾਣਨਾ ਚਾਹਾਂਗੇ ਤੁਹਾਡੇ ਪਰਿਵਾਰ ਬਾਰੇ। ਮੇਰੀ ਸ਼ਾਦੀ 1972 ਨੂੰ ਪ੍ਰੀਤਮ ਕੌਰ ਨਾਲ ਹੋਈ। ਉਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ, ਉਹ ਵਧੀਆ ਇਉਂ ਕਿਹਾ ਜਾ ਸਕਦਾ ਜਿਵੇਂ ਮੈਂ ਲਿਖਣ ਪੜ੍ਹਨ ਵਾਲਾ ਬੰਦਾ ਸੀ, ਤਾਂ ਉਹਨਾਂ ਨੇ ਮੇਰੇ 'ਤੇ ਕਿਤੇ ਟੀਕਾ ਟਿੱਪਣੀ ਨਹੀਂ ਕੀਤੀ ਸੀ, ਮੈਨੂੰ ਉਤਸ਼ਾਹਿਤ ਦਿੱਤਾ, ਬਹੁਤ ਹੀ ਹੁਣ ਤੱਕ ਮੇਰੇ ਨਾਲ ਚੰਗੀ ਤਰ੍ਹਾਂ ਨਿਭਦੇ ਤੁਰੇ ਆ। ਮੈਂ ਇਸ ਘਰ ਜਦੋਂ ਜੀ ਆਈ ਆ
साढ़े परिवार का बहुत वधिया माहौल है। पहले तो ये वाही करते सी, मुड़ के वाही का इन्हों तो कम नहीं होया सी, फिर ये अपना लिख लिख लिखण का काम कर रहे सी जी। वधिया सुभा है सारे ने, बहुत मिलने वरतदा इन्हों का बहुत हैगा माहौल, इन्हों गल करनी बहुत वधिया आती है। मेरे दो बेटे आ, वड्डा प्रकाश सिंह जो फौज दे विच अपनी सर्विस पूरी करके आ के हुण बैंक दे विच पक्की सर्विस कर रहा है, उसकी शादी कुलबीर कौर नाल हुई आ, उन्हां दे दो बच्चे आ आकाशदीप ते सिमरनजीत कौर। ਅਸੀਂ ਮੈਂ ਅਤੇ ਮੇਰੇ ਫਾਦਰ ਸਾਹਿਬ ਅਸੀਂ ਦੋਸਤਾਂ ਨੂੰ ਰਹੇ ਹਾਂ, ਕਿਤੇ ਸਾਡੇ ਵਿੱਚ ਉਹ ਜੀ ਗੱਲ ਨਹੀਂ ਹੋਈਗੀ, ਬਹੁਤ ਵਧੀਆ ਰਿਲੇਸ਼ਨ ਆ ਸਾਡੇ ਸਾਰੇ ਪਰਿਵਾਰ ਦੇ ਆਪਸ ਵਿੱਚ ਜੀ, ਅਤੇ ਉਹਨਾਂ ਦਾ ਸਾਡੇ ਸਿਰ 'ਤੇ ਹੱਥ ਆ। ਸੁਭਾਅ ਉਹਨਾਂ ਦਾ ਬਹੁਤ ਵਧੀਆ ਸੁਭਾਅ ਜੀ, ਬਿਲਕੁਲ ਮਲਾਪੜਾ ਸੁਭਾਅ ਉਹਨਾਂ ਦਾ, ਸਾਡੇ ਨਾਲ ਵੀ ਕਿਤੇ ਉਹਨਾਂ ਨੇ ਚੀਨੀ ਵੀ ਗੱਲ ਨਹੀਂ ਕੀਤੀ, ਬਿਲਕੁਲ ਲੋਕਾਂ ਨਾਲ ਵੀ ਬਹੁਤ ਮੇਲ ਮਿਲਾਪ ਉਹਨਾਂ ਦਾ ਜੀ। ਜੇ ਕੋਈ ਪਿੰਡ ਦੇ ਵਿੱਚ ਵੀ ਨਿੱਕੀ ਮੋਟੀ ਗੱਲ ਹੁੰਦੀ ਉਹਨਾਂ ਤੋਂ ਸਲਾਹ ਲੈ ਕੇ ਜਾਂਦੇ ਆ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਕੋਈ ਪੁੱਛਦਾ ਸਿੱਖਾਂ ਵਾਲੇ ਪਿੰਡ ਕਿਹੜਾ ਤੁਹਾਡਾ ਪਿੰਡ ਆ, ਸਿੱਖਾਂ ਵਾਲਾ, ਹਾਂਜੀ ਸਿੱਖਾਂ ਵਾਲਾ, ਤੁਹਾਡੇ ਪਿੰਡ ਦਾ ਕੋਈ ਨਾਵਲਕਾਰ ਜੀਤ ਸਿੰਘ ਸੰਧੂ ਆ, ਉਹਨਾਂ ਨੂੰ ਕਹਿੰਦੇ ਮੇਰਾ ਪਿਤਾ ਜੀ ਆ, ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਉਹ ਕਹਿੰਦੇ ਯਾਰ ਤੁਸੀਂ ਉਹਦੇ ਮੁੰਡੇ। ਛੋਟਾ ਬੇਟਾ ਪ੍ਰਤਾਪ ਆ, ਉਹਦੀ ਸ਼ਾਦੀ ਮਨਜੀਤ ਕੌਰ ਨਾਲ ਹੋਈ ਆ, ਉਸਦੇ ਵੀ ਅੱਗੇ ਇੱਕ ਬੇਟਾ ਇੱਕ ਬੇਟੀ ਆ। ਜਦੋਂ ਵੀ ਅਸੀਂ ਇਹਨਾਂ ਨਾਲ ਕਿਤੇ ਘੁੰਮਣ ਫਿਰਨ ਜਾਂਦੇ, ਜਦੋਂ ਪਤਾ ਲੱਗਦਾ ਬਾਹਰ ਅਭਿਜੀਤ ਸਿੰਘ ਦੇ ਲੜਕੇ ਆ, ਅਤੇ ਬਹੁਤ ਵਧੀਆ ਲੱਗਦਾ ਜੀ, ਅਤੇ ਇਹਨਾਂ ਦਾ ਪਿੰਡ ਦੇ ਵਿੱਚ ਵੀ ਬਹੁਤ ਵਧੀਆ ਸਹਿਤਕਾਰ ਆ ਜੀ, ਅਤੇ ਸਾਨੂੰ ਬਹੁਤ ਵਧੀਆ ਲੱਗਦਾ ਜੀ, ਅਸੀਂ ਇਕੱਠੇ ਇੱਕ ਛੱਤ ਥੱਲੇ ਰਹਿ ਰਹੇ ਹਾਂ, ਅਤੇ ਬਹੁਤ ਵਧੀਆ ਲੱਗਦਾ। ਜਦ ਤੋਂ ਵਿਆਹ ਕੇ ਅਸੀਂ ਇਸ ਘਰ ਆਏ ਹਾਂ, ਪਾਪਾ ਨੇ ਸਾਨੂੰ ਬਹੁਤ ਪਿਆਰ ਕੀਤਾ, ਆਪਣੀ ਬੇਟੀ ਦੀ ਤਰ੍ਹਾਂ ਕਦੇ ਅਹਿਸਾਸ ਨਹੀਂ ਹੋਣ ਦਿੱਤਾ। ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਸੋਚ ਦੇ ਮਾਲਕ ਨੇ, ਅੱਜ ਅਸੀਂ ਇੱਕ ਛੱਤ ਥੱਲੇ ਇਹਨਾਂ ਦੀ ਬਦੌਲਤ ਹੀ ਰਹਿ ਰਹੇ ਨੇ, ਸਾਰਿਆਂ ਨਾਲ ਬਹੁਤ ਵਧੀਆ ਪੇਸ਼ ਆਉਂਦੇ ਨੇ ਪਾਪਾ। ਦੋਨੋਂ ਬੱਚੇ ਮੇਰੇ ਨਾਲ ਹੀ ਆ, 10 ਪਰਿਵਾਰ ਦੇ ਜੀ ਹਾਂ, ਅਸੀਂ ਇੱਕੋ ਛੱਤ ਦੇ ਥੱਲੇ ਰਹਿੰਦੇ ਹਾਂ, ਕੋਈ ਬਿਲਕੁਲ ਹੀ ਸਾਡੇ 'ਚ ਕੋਈ ਵਖਰੇਵਾਂ ਨਹੀਂ, ਇੱਕ ਦੂਜੇ ਨਾਲ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਰਹਿੰਦੇ ਹਾਂ। ਜੀਤ ਸਿੰਘ ਸੰਧੂ ਨਾਵਲਕਾਰ, ਔਰ ਇੱਕ ਨਾਵਲਕਾਰ ਹੋਣ ਦੇ ਨਾਂ 'ਤੇ ਪਾਠਕਾਂ ਦੀ ਪ੍ਰਤੀਕਿਰਿਆ ਅਤੇ ਨਾਲ ਮਾਨ ਸਨਮਾਨ, ਇਹ ਬਹੁਤ ਮਾਇਨੇ ਰੱਖਦੇ ਆ। ਤੁਹਾਨੂੰ ਜਿਹੜੇ ਮਾਨ ਸਨਮਾਨ ਮਿਲਿਆ ਉਹਨਾਂ ਬਾਰੇ ਦੱਸੋ। ਮਾਨ ਸਨਮਾਨ ਮੈਨੂੰ ਮੋਗਾ ਸਾਹਿਤ ਅਕਾਦਮੀ ਵੱਲੋਂ ਮਾਨ ਸਨਮਾਨ ਦਿੱਤਾ ਗਿਆ। ਇੱਕ ਸਹਿ ਸਭਾ ਜਗਰਾਓ ਨੇ 11-12 ਨਾਵਲ ਕਾਰ ਚੁਣੇ ਸੀ, ਜਿਨ੍ਹਾਂ ਦੇ ਵਿੱਚੋਂ ਮੇਰਾ ਜ਼ਿੰਦਗੀ ਦਾ ਵਹਿਣ ਨਾਵਲ ਪਹਿਲੇ ਨੰਬਰ 'ਤੇ ਆਇਆ, ਉਹਨਾਂ ਨੇ ਮੇਰਾ ਮਾਨ ਸਤਿਕਾਰ ਕੀਤਾ। ਇੱਕ ਮੁਕਤਸਰ ਤੋਂ ਮੁਮਤਾਜ਼ ਅਵਾਰਡ ਨਾਲ ਮੈਨੂੰ ਸਨਮਾਨਿਆ ਗਿਆ। ਇਹ 5 ਗ੍ਰਾਈ ਕਲਾਂ ਤੋਂ ਮੈਨੂੰ ਸਨਮਾਨਿਆ, ਕਈ ਥਾਈਂ ਮੇਰੇ ਸਨਮਾਨ ਹੋਏ ਆ, ਪਰ ਲੇਖਕ ਕੋਈ ਜ਼ਿਆਦਾ ਸਨਮਾਨਾਂ ਨਾਲ ਨਹੀਂ ਹੁੰਦਾ, ਜੇ ਪਾਠਕ ਹੀ ਉਸਦਾ ਅਸਲ ਮਾਨ ਸਨਮਾਨ ਹੁੰਦੇ ਆ, ਅਤੇ ਨਾ ਹੀ ਮੈਂ ਕਿਤੇ ਮਾਨ ਸਨਮਾਨਾਂ ਵੱਲ ਭੱਜਿਆ, ਅਤੇ ਨਾ ਹੀ ਭੱਜਾਂਗਾ। ਅੱਜ ਕੱਲ੍ਹ ਤੁਹਾਡੇ ਕੀ ਰੁਝੇਵੇਂ ਨੇ? ਅੱਜ ਕੱਲ੍ਹ ਮੇਰੇ ਰੁਝੇਵੇਂ ਜੀ, ਕਿਸੇ ਨੂੰ ਖੂਨ ਦੀ ਜ਼ਰੂਰਤ ਪੈ ਜੇ ਤਾਂ ਮੁੰਡੇ ਤਿਆਰ ਕਰਕੇ ਘੱਲ ਦੇਈਦੇ ਆ, ਮੈਥੋਂ ਆਪ ਦਾ ਤੁਰਾ ਫੇਰਾ ਹੁੰਦਾ ਨਹੀਂ। ਪਹਿਲਾਂ ਮੇਰੇ ਕੁਛ ਰੁਝੇਵੇਂ ਸਨ, ਮੈਂ ਸਕੂਲ ਦੇ ਵਿੱਚ ਜਾਣਾ, ਜਦ ਵੀ ਨਤੀਜੇ ਆਉਣੇ, ਜਿਹੜੇ ਬੱਚਿਆਂ ਨੇ ਫਸਟ ਆਉਣਾ, ਦੂਜੇ ਨੰਬਰ 'ਤੇ ਆਉਣਾ, ਉਹਨਾਂ ਨੂੰ ਕਿਤਾਬਾਂ ਜਾਂ ਕਾਪੀਆਂ, ਪੈਨਸ਼ਨਾਂ, ਪੈੱਨ, ਜੋ ਵੀ ਮੇਰੀ ਪਰੋਜ ਦੇ ਵਿੱਚ ਹੁੰਦਾ ਮੈਂ ਦੇ ਕੇ ਆਉਣੀਆਂ। ਹੋਰ ਮੇਰੇ ਕੋਲ ਪੜ੍ਹਨ ਲਿਖਣ ਤੋਂ ਬਿਨਾਂ ਕੋਈ ਵੀ ਰੁਝੇਵਾਂ ਨਹੀਂ। ਕਿਤਾਬ ਕੋਈ ਨਾ ਕੋਈ 2-4-5 ਕਿਤਾਬਾਂ ਆ ਜਾਂਦੀਆਂ, ਆਸੇ ਪਾਸੇ ਵੀ ਆ ਜਾਂਦੀਆਂ, ਖਰੀਦ ਕੇ ਲਿਆ ਦੀਆਂ, ਛੇਤੇ ਨਾਲ ਪੜ੍ਹੀ ਦੀਆਂ, ਬੱਚੇ ਲਿਆ ਦਿੰਦੇ ਆ, ਆਪ ਵੀ ਲਿਆ ਦੀਆਂ। ਜੀਤ ਸਿੰਘ ਸੰਧੂ ਜੀ, ਉਦਾਂ ਤਾਂ ਆਪਣੇ ਨਾਵਲਾਂ ਦੇ ਵਿੱਚ ਤੁਸੀਂ ਲਗਭਗ ਹਰੇਕ ਸੁਨੇਹਾ ਦਿੱਤਾ, ਪਰ ਅੱਜ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਦਰਸ਼ਕਾਂ ਨੂੰ ਮੈਂ ਇਹੋ ਹੀ ਸੁਨੇਹਾ ਦੇਊਂਗਾ, ਖਾਸ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੂੰਗਾ ਕਿ ਤੁਸੀਂ ਨਸ਼ਿਆਂ ਵੱਲ ਨਾ ਵਧੋ, ਸਾਡੀ ਜਵਾਨੀ ਨਸ਼ੇ ਗਾਲ ਰਹੀ ਹੈ, ਸਿਹਤ ਨਾਲ ਜੁੜੋ। ਜੇ ਮੈਂ ਆਪ ਸਿਹਤ ਨਾਲ ਨਾ ਜੁੜਿਆ ਹੁੰਦਾ ਤਾਂ ਮੇਰਾ ਖਿਆਲ ਸੀ ਮੈਂ ਵੀ ਨਸ਼ਿਆਂ ਦੇ ਵਿੱਚ ਪੈ ਚੁੱਕਿਆ ਹੁੰਦਾ, ਘਰ ਦਾ ਮਾਹੌਲ ਨਸ਼ਿਆਂ ਦੇ ਵਿੱਚ ਪੈ ਚੁੱਕਿਆ ਸੀ। ਸਿਹਤ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਸਾਡੇ ਕੋਲ ਕੰਪਿਊਟਰ, ਮੀਡੀਆ, ਹੋਰ ਵੀ ਕਿੱਦਾਂ ਵੀ ਸਾਡੇ ਕੋਲ ਇਹ ਟੈਕਨੋਲੋਜੀਆਂ ਆ ਗਈਆਂ, ਪਰ ਸਿਹਤ ਬਿਨਾਂ ਗੱਲ ਨਹੀਂ ਬਣਨੀ। ਪੜ੍ਹੋ, ਜ਼ਰੂਰ ਪੜ੍ਹੋ, ਨਿੱਠ ਕੇ ਪੜ੍ਹੋ। ਜੀਤ ਸਿੰਘ ਸੰਧੂ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਇਹ ਜਾਣਨ ਨੂੰ ਮਿਲਿਆ ਕਿ ਸਾਹਿਤ ਇਨਸਾਨ ਦੀ ਜ਼ਿੰਦਗੀ ਨੂੰ ਬਦਲ ਦਿੰਦਾ ਹੈ, ਉਹਨੂੰ ਇੱਕ ਨਵੀਂ ਦਿਸ਼ਾ ਦਿੰਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।